ਤਾਂ ਹਾਂਜੀ ਹੈਲੋ ਫਰੈਂਡਸ, ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਹਾਂਜੀ ਅੱਜ ਆਪਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਜੁੜੇ ਹਾਂ। ਅੱਜ ਹੈਗਾ ਆਪਣਾ ਵਲੌਗ ਨੰਬਰ 4 ਤੇ ਅੱਜ ਆਪਾਂ ਆਏ ਹੋਏ ਹਾਂ ਜੀ ਆਪਣੀ ਦੁਕਾਨ ਦੇ ਉੱਤੇ। ਤਾਂ ਦੁਕਾਨ 'ਚ ਸੀਗੇ ਜੀ, ਤਾਂ ਇੱਕ ਗੀਜ਼ਰ ਜਿਹਾ ਸਮਾ ਰਿਹਾ ਜੀ ਮੈਂ। ਘਰੇ ਬੈਠੇ ਨੇ ਉਹ ਪਹਿਲਾਂ ਕਲਿੱਪਾਂ ਇੰਜੋਏ ਕਰੋ, ਫਿਰ ਆਪਾਂ ਦੇਖਦੇ ਹਾਂ ਵੀ ਕੀ ਕਰਨਾ ਅੱਗੇ ਵਲੌਗ 'ਚ। ਤਾਂ ਕਰੋ ਇੰਜੋਏ ਪਹਿਲਾਂ ਉਹ ਕਲਿੱਪਾਂ।